ਨਾ ਅਸੀਂ ਅੱਜ ਮੀਟਿੰਗ ਸੀ, ਉਹਦੇ ਵਿੱਚ ਇੱਕ ਸੀ ਕਿ ਨੌਜਵਾਨ ਨਸ਼ੇੜੀ ਨੇ ਜਿਹੜੇ ਰਾਏ ਸਿੰਘ ਭਵਨ ਹੈ ਜਿਹੜੀ ਖੰਡਰ ਬਣ ਚੁੱਕੀ ਹੈ, ਉੱਥੇ ਨਸ਼ਾ ਵਗੈਰਾ ਕਰਦੇ ਨੇ। ਅਤੇ ਇਸੇ ਤਰ੍ਹਾਂ ਅਸੀਂ ਕੱਲ੍ਹ 1 ਕਿਲੋ ਜਿਹੜੀ ਹੈਰੋਇਨ ਪਕੜੀ ਸੀਗੀ, ਉਹਦੇ ਸੰਬੰਧ 'ਚ ਜਿਹੜੀ ਪ੍ਰੈਸ ਸੀਗੀ, ਕਾਨਫਰੰਸ ਹੋ ਰਹੀ ਸੀ, ਇਹ ਇੱਥੇ ਅਸੀਂ ਰੇਡ ਕੀਤੀ ਹੈ। ਨੌਜਵਾਨਾਂ ਬਾਰੇ ਪਤਾ ਲੱਗਾ ਵੀ ਐਡਿਕਟ ਨੇ ਇਹ ਜਿਹੜਾ ਨਸ਼ਾ ਇੰਜੈਕਸ਼ਨ ਲਾ ਰਹੇ ਨੇ, ਇਹਨਾਂ ਨੂੰ ਅਸੀਂ ਇੱਥੇ ਰਾਊਂਡ ਅਪ ਕੀਤਾ ਹੈ, ਇਹਨਾਂ ਨੂੰ ਅਸੀਂ ਹੁਣ ਹੋਸਪਿਟਲ ਦਾਖਲ ਕਰਾਵਾਂਗੇ ਅਤੇ ਇਹਨਾਂ ਦਾ ਨਸ਼ਾ ਛੁਡਾਇਆ ਜਾਏਗਾ। ਸਰ, ਜਿਹੜੀ ਰਾਏ ਸਿੰਘ ਭਵਨ ਦੀ ਖੰਡਰ ਬਿਲਡਿੰਗ, ਕਿੰਨੇ ਲੱਖਾਂ ਕਰੋੜਾਂ ਦੀ ਬਿਲਡਿੰਗ ਸਰਕਾਰ ਵੱਲੋਂ ਬਣੀ ਸੀਗੀ, ਉਹ ਵੀ ਨਸ਼ਾ ਤਸਕਰਾਂ ਵੱਲੋਂ ਵੇਚ ਦਿੱਤੀ ਗਈ, ਇਹਨੂੰ ਖੰਡਰ ਬਣਾ ਦਿੱਤਾ ਗਿਆ, ਇਹਦੇ ਬਾਰੇ ਸਰ ਕੋਈ ਐਕਸ਼ਨ ਹੋਏਗਾ? ਦੇਖੋ, ਇਹ ਬਿਲਡਿੰਗ ਹੈ, ਬਣੀ ਹੋਈ ਹੈ, ਇਹ ਤਾਂ ਹੁਣ ਅਸੀਂ ਪੁਲਿਸ ਦੇ ਵਿੱਚ ਕੁਛ ਨਹੀਂ ਕਰ ਸਕਦੀ, ਤੋ ਸਰਕਾਰ ਦੇ ਧਿਆਨ 'ਚ ਲੈਂਦਾ ਜਾਊਗਾ ਵੀ ਤਾਂ ਕਿ ਇੱਦਾਂ ਦੀਆਂ ਜਿਹੜੀਆਂ ਜਗ੍ਹਾ ਨੇ ਉਹਨਾਂ ਨੂੰ ਰਿਪੇਅਰ ਕੀਤੀ ਜਾਵੇ ਅਤੇ ਠੀਕ ਕੀਤਾ ਜਾਵੇ। ਸਰ, ਕੋਈ ਟੀਕਾ ਵਗੈਰਾ ਵੀ ਲਵਾ ਰਹੇ ਸੀ, ਕਿਸ ਤਰ੍ਹਾਂ ਨਸ਼ਾ ਕਰ ਰਹੇ ਸੀ? ਇਹ ਗੋਲੀ ਨੇ, ਗੋਲੀ ਲੈ ਕੇ ਆਉਂਦੇ ਨੇ, ਉਹਦੇ 'ਚ ਪਾਣੀ ਦੇ ਵਿੱਚ ਘੋਲ ਕੇ ਇੰਜੈਕਸ਼ਨ ਬਣਾਉਂਦੇ ਨੇ, ਇੰਜੈਕਸ਼ਨ ਫਿਰ ਇਹ ਇਕੱਠੇ ਹੋ ਕੇ ਲਗਾਉਂਦੇ ਨੇ ਉਹਦੇ ਵਿੱਚ, ਸਿਵਲ ਪਾ ਕੇ ਅਤੇ ਗੋਲੀ ਪਾ ਕੇ। ਕਿੱਥੋਂ ਲਿਆਉਂਦਾ ਸੀ? ਸਿਵਲ ਹਸਪਤਾਲ। ਦੋਨੋਂ ਚੀਜ਼ਾਂ ਸਿਵਲ ਹਸਪਤਾਲ ਤੋਂ ਮਿਲੀਆਂ? ਹਾਂਜੀ। ਇੰਜੈਕਸ਼ਨ ਇੱਥੇ ਆ ਕੇ ਲਾ ਰਿਹਾ ਸੀ? ਇੰਜੈਕਸ਼ਨ ਵੀ ਉੱਥੋਂ ਮਿਲਦੇ ਨੇ। ਕਿੰਨੀ ਦੇਰ ਤੋਂ ਇੰਜੈਕਸ਼ਨ ਲਗਾ ਰਿਹਾ? ਹੋ ਗਿਆ 5 ਸਾਲ ਹੋ ਗਏ। ਕੰਮ ਕੀ ਕਰਦਾ? ਲੇਬਰ ਦਾ ਕੰਮ ਕਰਨਾ ਹੈ ਮੰਡੀ 'ਚ, ਸਬਜ਼ੀ ਮੰਡੀ 'ਚ। ਨਸ਼ੇ ਨਾਲ ਉੱਥੇ ਕੰਮ ਹੋ ਜਾਂਦੇ? ਆਲੂ ਆਲੂ ਧੋਈ ਦੇ ਨੇ ਸਟੋਰ ਦੇ ਠੰਡੇ। ਇਹ ਗੋਲੀ ਦਾ ਹੀ, ਪਹਿਲਾਂ ਚਿੱਟਾ ਪੀਂਦੇ ਰਹੇ, ਬਾਅਦ 'ਚ ਹੌਲੀ ਹੌਲੀ ਗੋਲੀ ਨਸ਼ਾ ਛੱਡਣ ਲਈ ਗੋਲੀ ਸ਼ੁਰੂ ਕਰ ਦਿੱਤੀ। ਤੈਨੂੰ ਕੋਈ ਸਾੜਦੇ ਹੋਏ ਪੀਂਦੇ ਫੜਿਆ, ਉਹ ਕੀ ਚੀਜ਼ ਸਾੜ ਕੇ ਪੀਂਦਾ ਪਿਆ ਸੀ, ਉਹ ਕਿਵੇਂ ਕੀ ਹੁੰਦਾ ਕੀ ਹੈ? ਗੋਲੀ ਹੀ ਬੋਤਲ 'ਚ ਪਾ ਕੇ ਸਾੜ ਕੇ ਪੀਂਦਾ ਪਿਆ। ਹਾਂਜੀ। ਪਹਿਲਾਂ ਚਿੱਟਾ ਕਹਿੰਦਾ ਪੀਂਦਾ ਰਿਹਾ, ਕਿੱਥੋਂ ਮਿਲਦਾ? ਉਹ ਪਹਿਲਾਂ ਵੀ ਪੀਂਦੇ ਸੀ, ਉਹ ਫੜੇ ਫੜੇ ਗਏ ਸਾਰੇ, ਇਸ ਕਰਕੇ ਜਿਹਨਾਂ ਦੀ ਲੱਗੀ ਉਹ ਵੇਚ ਦਿੰਦੇ ਨੇ ਆਣ ਕੇ ਬਾਹਰ, ਜਿਹੜੇ Subscribe to our YouTube channel News DNN by clicking the bell icon. Don't forget to like, comment and share.